ना हूं जती सती नहीं पढ़िया, मूर्ख मुगदा जन्म पिया। ना हो जती बेजती मेरी, जे जती हुंदा लोकां नूं पता लग जांदा भगती दा, जेड़ी भगती दा लोकां नूं पता लग जाए भगती हुंदी होनी। जे जत रखदा लोकां नूं पता लग जांदा वी जती है। जे सती हुंदा सतवादी बणदा, जिवें ओह बणे कहिंदा मैं तां सच्चे बोलणा, ओह तां लोकां नूं पता लग जांदा ये भाई भगत है तां सत बोलदा है, झूठ नहीं बोलदा। ਇਹ ਭਗਤੀਆਂ ਦਾ ਤਾਂ ਪਤਾ ਲੱਗ, ਜੇ ਮਾੜਾ ਫਿਰਦਾ ਤਾਂ ਪਤਾ ਲੱਗ ਜਾਂਦਾ। ਭਗਤੀ ਉਹ ਜਿਹਦਾ ਪਤਾ ਹੀ ਨਾ ਲੱਗੇ ਕਿਸੇ ਨੂੰ, ਅਸਲ ਭਗਤੀ ਉਹ ਹੈ ਨਹੀਂ ਪੜਿਆ। ਜੇ ਪਤਾ ਲੱਗ ਗਿਆ ਕਾਹਦੀ ਭਗਤੀ ਹੈ, ਭਜਨ ਇੱਕ ਸੀਕ੍ਰੇਸੀ ਦੀ ਗੱਲ ਹੈ, ਭੋਜਨ ਭਜਨ ਖਜ਼ਾਨਾ ਨਾਰੀ ਤਾਂ ਹੀ ਕਹਿੰਦੇ। ਜੇ ਖਜ਼ਾਨੇ ਦਾ ਪਤਾ ਲੱਗ ਗਿਆ ਕਿਸੇ ਨੂੰ, ਕਿੱਥੇ ਪੈਣੇ ਚੋਰ ਲੈ ਜਾਣਗੇ, ਇਹ ਤਾਂ ਸੀਕ੍ਰੇਸੀ ਦੀ ਗੱਲ ਹੁੰਦੀ ਹੈ। ਪਤਾ ਕਿਵੇਂ ਲੱਗ ਜਾ ਕਿਸੇ ਨੂੰ, ਉਹ ਪੈਸੇ ਉੱਥੇ ਘਰਦਿਆਂ ਤੋਂ ਵੀ ਲਗਾ ਕੇ ਰੱਖਦੇ ਨੇ, ਨਿਆਣਿਆਂ ਤੋਂ ਵੀ ਘਰਾਂ 'ਚ, ਇਹ ਤਾਂ ਸੀਕ੍ਰੇਸੀ ਦੀ ਗੱਲ ਹੁੰਦੀ ਹੈ। ਪਤਾ ਕਿਵੇਂ ਲੱਗ ਜਾ ਕਿਸੇ ਨੂੰ, ਅਤੇ ਇੱਥੇ ਬਾਲਾ ਦਿਖਾਉਂਦਾ ਫਿਰਦਾ ਉਹ, ਕਿਆ ਦਿਖਲਾਵੇ ਲੋਹੇ ਤਾਂ ਹੀ ਕਹਿ ਰਿਹਾ ਕਬੀਰ, ਕਹਿੰਦਾ ਦਿਖਾਵਾ ਮਾ, ਉਹ ਦਿਖਾਵੇ ਦੀ ਭਗਤੀ ਭਗਤੀ ਹੁੰਦੀ ਹੋਈ ਨਹੀਂ ਹੈ। ਭਗਤੀ ਦਾ ਪਤਾ ਕਿਵੇਂ ਲੱਗ ਗਿਆ ਕਿਸੇ ਨੂੰ, ਉਹਦਾ ਨਹੀਂ ਪਤਾ ਲੱਗਦਾ ਹੁੰਦਾ, ਉਹ ਤਾਂ ਜਦ ਪਤਾ ਲੱਗਦਾ ਜਾਂ ਪ੍ਰਗਟ ਖੁਦ ਕਰਨੀ ਪੈਂਦੀ ਹੈ ਉਹਨੂੰ, ਉਹਨੂੰ ਬੋਲਣਾ ਪੈਂਦਾ ਜਾਂ ਬੁਲਾਇਆ ਬੋਲਦਾ, ਰਮਦਾਸ ਦਾ ਜਦ ਪਤਾ ਲੱਗਾ ਜਾਂ ਬੁਲਾਇਆ ਬੋਲਿਆ, ਪਹਿਲਾਂ ਕਿਵੇਂ ਪਤਾ ਲੱਗ ਜਾਂਦਾ। ਕਬੀਰ ਨੂੰ ਖੁਦ ਨਹੀਂ ਪਤਾ ਲੱਗਿਆ ਹੋਣਾ ਰਮਦਾਸ ਦਾ, ਉਹ ਆਪਣਾ ਕੰਮ ਕਰਦਾ ਰਿਹਾ, ਗੱਲਾਂ ਚੱਲਦੀਆਂ ਸੀਗੀਆਂ ਪਬਲਿਕ ਦੇ ਵਿੱਚ, ਜੋ ਕਬੀਰ ਕਹਿੰਦਾ ਸੀ ਜਾਂ ਕਬੀਰ ਉਪਦੇਸ਼ ਕਰਨ ਲੱਗ ਗਿਆ, ਗੱਲਾਂ ਤਾਂ ਚੱਲ ਪਈਆਂ, ਨਿਆਣਾ ਹੁੰਦਾ ਸੀ ਸੁਣੀ ਗਿਆ। ਰਾਮਦਾਸ ਦਾ ਪਤਾ ਲੱਗ ਗਿਆ ਸੀ ਕਿਸੇ ਨੂੰ, ਫਿਰ ਉੱਥੇ ਹੀ ਸੀ ਨਾ ਇਹਦਾ ਘੁੰਗਣੀਆਂ ਵੇਚਦਾ, ਪਤਾ ਹੀ ਨਹੀਂ ਲੱਗਿਆ ਕਿਸੇ ਨੂੰ। ਬਸ ਜਿਹਨੂੰ ਪਤਾ ਲੱਗਦਾ ਨਾ ਉਸੇ ਨੂੰ ਲੱਗਦਾ ਬ੍ਰਹਮ ਗਿਆਨੀ ਕੀ ਗੱਲ, ਬ੍ਰਹਮ ਗਿਆਨੀ ਜਾਣੇ। ਨਾਨਕ ਨੂੰ ਪਤਾ ਲੱਗਿਆ ਵੀ ਲੈਣਾ ਕਿੱਥੇ ਪਹੁੰਚ ਗਿਆ, ਬਾਕੀ ਨਹੀਂ ਕਿਸੇ ਨੂੰ ਪਤਾ ਲੱਗਿਆ। ਪਤਾ ਲੋਕਾਂ ਨੂੰ ਤਾਂ ਜਾ ਲੱਗਿਆ, ਜਾ ਕਹਿੰਦਾ ਵੀ ਭਾਈ ਹੁਣ ਜ਼ਿੰਮੇਵਾਰੀ ਇਹਨੂੰ ਦਿੰਦੇ, ਫਿਰ ਤਾਂ ਜਦੇ ਪਤਾ ਲੱਗਣਾ ਸੀ, ਇੱਦਾਂ ਹੀ ਪਤਾ ਲੱਗਦਾ ਹੁੰਦਾ। ਸਾਰੇ ਐਵੇਂ ਹੀ ਹੋਈ ਆ, ਉਦੋਂ ਤੱਕ ਕਿਸੇ ਨੂੰ ਪਤਾ ਨਹੀਂ ਹੈ ਵੀ ਗਾਹਾਂ ਨੂੰ ਜ਼ਿੰਮੇਵਾਰੀ ਦੀ ਪੱਗ ਕਿਹਨੂੰ ਮਿਲਣੀ ਹੈ, ਦਸਤਾਰ ਕਿਹਨੂੰ ਮਿਲਣੀ ਹੈ। ਘਰ 'ਚ ਪਤਾ ਨਹੀਂ ਸੀ ਲੱਗਦਾ, ਇਸ ਕਰਕੇ ਪੁੱਛਦੇ ਰਹੇ ਨੇ ਜੀ ਗਾਹਾਂ ਨੂੰ ਜ਼ਿੰਮੇਵਾਰੀ ਕਿਹਦੀ। ਅੱਠਵੇਂ ਪਾਤਸ਼ਾਹ ਨੂੰ ਕਿਹਾ, ਉਹ ਕਹਿੰਦਾ ਬਾਬਾ ਬਕਾਲੇ ਦੱਸਿਆ ਨਾ, ਫਿਰ ਕਿਵੇਂ ਪਤਾ ਲੱਗ ਜੂਗਾ ਦੂਏ ਨੂੰ, ਕਿਸੇ ਨੂੰ ਪਤਾ ਹੀ ਨਹੀਂ ਹੈ। ਸਾਰਾ ਇਹੀ ਰਿਕਾਰਡ ਪਿਆ, ਪਤਾ ਕਿਆ ਲੱਗਿਆ ਜਾ ਉਹਨੇ ਆਖਰੀ ਟਾਈਮ 'ਤੇ ਕਿਹਾ ਵੀ ਆਹ ਗੱਲ ਐ ਬਸ। ਉਹਨੂੰ ਪਤਾ ਸੀ ਜਾਂ ਉਹਨੂੰ ਪਤਾ ਸੀ, ਦੋਹਾਂ ਨੂੰ ਪਤਾ ਸੀ ਬਸ, ਕਿਸੇ ਤੀਜੇ ਨੂੰ ਨਹੀਂ ਸੀ ਪਤਾ। ਨਾ ਹੋ ਜਤੀ ਸਤੀ ਨਹੀਂ ਪੜਿਆ, ਨਾ ਹੋ ਜਤੀ ਸਤੀ ਨਹੀਂ ਪੜਿਆ, ਪੜ੍ਹਾਈ ਦਾ ਵੀ ਪਤਾ ਲੱਗਦਾ ਜਾਂ ਤਾਂ ਸਾਥ ਦਾ ਵੀ ਪਤਾ ਲੱਗਦਾ ਪਬਲਿਕ ਨੂੰ, ਤਿੰਨੇ ਗੱਲਾਂ ਭਗਤੀ ਦੀ ਹੈ। ਨਾ ਤਾਂ ਵਿਦਵਾਨ ਭਗਤ ਨੇ ਪੜ੍ਹੇ ਵੀ ਆ ਗਏ ਨਾ ਤਾਂ ਵਿਦਵਾਨ ਧਾਰਮਿਕ ਬੰਦੇ ਹੁੰਦੇ ਨੇ, ਨਾ ਜਤੀ ਬੰਦੇ ਧਾਰਮਿਕ ਹੁੰਦੇ, ਨਾ ਸਤੀ ਬੰਦੇ ਧਾਰਮਿਕ ਹੁੰਦੇ ਨੇ। ਅਸਲੀ ਧਰਮ ਤਾਂ ਨਾ ਜਿਹੜੀ ਹੈ, ਪੜ੍ਹਿਆ ਮੂਰਖ ਆਖੀਏ, ਗਾਂ ਜਾ ਕੇ ਪੜ੍ਹਿਆ ਗੁਰਮੁਖ ਹੋ ਜਾਂਦਾ ਫਿਰ, ਅਸਲ 'ਚ ਪੜ੍ਹਿਆ ਪੜ੍ਹਿਆ ਨਹੀਂ ਜਿੰਨਾ ਚਿਰ ਕਰਦਾ ਸੰਸਾਰ ਦਾ, ਜੋ ਪੜ੍ਹਾਈ ਪੜ੍ਹੀ ਹੈ ਬਚਪਨ ਤੇ ਮਾਂ ਬਾਪ ਆਇਆ ਤੇਰਾ ਮੇਰਾ ਅਮਰ ਨਾ ਜੰਮਣਾ ਸਭ ਅਨਪੜ੍ਹਿਆ ਕਰਕੇ ਹੀ, ਇਹ ਪੁੱਠੀ ਪੜ੍ਹਾਈ ਹੈ, ਪੁੱਠੀ ਪੜ੍ਹਾਈ ਹੈ ਨਾ। ਮੂਰਖ ਮੁਖ ਦਾ ਜਨਮ ਪਿਆ, ਮੂਰਖ ਮੁਖ ਦਾ ਜਨਮ ਪਿਆ, ਮੂਰਖ ਮੁਖ ਦਾ ਸੀਗਾ ਜਨਮ ਲੈ ਲਿਆ, ਜਨਮ ਪਿਆ, ਜਨਮ ਪਦਾਰਥ ਤਾਂ ਪਿਆ, ਜਨਮ ਪਿਆ ਹੈ। ਜਤੀ ਸਤੀ ਨਹੀਂ ਨਾ ਪੜ੍ਹਿਆ ਸੀ, ਪਰ ਜਨਮ ਪਦਾਰਥ ਮਿਲ ਗਿਆ ਮੂਰਖ ਮੁਖ ਨੂੰ, ਮੂਰਖ ਮੁਕਤ ਬਣ ਗਿਆ ਤੇਰੇ ਸਾਹਮਣੇ।
ਜਨਮ ਪਿਆ ਮੇਰੀ ਮਤ ਥੋੜੀ ਰਾਮ ਜਦ ਆਪਣੇ ਆਪ ਨੂੰ ਮੈਂ ਮੂਰਖ ਮੰਨਿਆ ਤਾਂ ਜਨਮ ਪਿਆ ਜਿੰਨਾ ਚਿਰ ਅਕਲਮੰਦ ਮੰਨਿਆ ਜਨਮ ਮੇਰੀ ਪਿਆ ਜਿੰਨਾ ਚਿਰ ਆਪਣੀ ਮਤ ਬੜੀ ਮੁੰਡੀ ਜਨਮ ਮੇਰੀ ਪਿਆ ਜਿੰਨਾ ਚਿਰ ਆਪਣੇ ਆਪ ਨੂੰ ਪੜ੍ਹਿਆ ਲਿਖਿਆ ਮੰਨਿਆ ਤੇ ਜਨਮ ਮੇਰੀ ਪਿਆ ਜਿਹਨੂੰ ਪਦਾਰਥ ਨਹੀਂ ਮਿਲਿਆ ਪਿਆ ਲਫ਼ਜ਼ ਵਰਤਿਆ ਉਹ ਜਨਮ ਤਾਂ ਪਹਿਲਾਂ ਹੀ ਹੋਇਆ ਹੋਇਆ ਇਹ ਜਿਹੜਾ ਪਿਆ ਨਵਾਂ ਜਨਮ ਉਹ ਤਾਂ ਸਾਰਿਆਂ ਦੇ ਹੋਇਆ ਜਨਮ ਫਿਰ ਉਹਦਾ ਕੀ ਮੂਰਖ ਮੁਕਦਾ ਜਨਮ ਪਿਆ ਹਾਂ ਜਨਮ ਪਿਆ ਮੂਰਖ ਮੁਕਦਾ ਤਾਂ ਲੋਕਾਂ ਨਾਲ ਮਾਤ ਨਹੀਂ ਮਿਲਦੀ ਸਾਰਾ ਸੰਸਾਰ ਇੱਕ ਪਾਸੇ ਇੱਕ ਪਾਸੇ ਆਪਣੇ ਆਪ ਨੂੰ ਮੂਰਖ ਮੁਕਦਾ ਹੀ ਮੰਨਦੇ ਨੇ ਕਹਿਤਾ ਵੀ ਚੱਲ ਅਸੀਂ ਉਹ ਮੂਰਖ ਸਹੀ ਪਰ ਜਨਮ ਪਦਾਰਥ ਮਿਲ ਗਿਆ ਦੁਨੀਆਂ ਕਹੇ ਮੂਰਖ ਹੈ ਕਹਿੰਦੀ ਰਹੇ ਅਸੀਂ ਆਪਣਾ ਜੋ ਟਾਰਗੇਟ ਲੈ ਕੇ ਆਏ ਤੇ ਅਚੀਵ ਕਰ ਲਿਆ ਜਨਮ ਪਦਾਰਥ ਵਾਸਤੇ ਆਏ ਤੇ ਅਸੀਂ ਜਿੱਤ ਲਿਆ ਮੂਰਖ ਮੁਕਤ ਹੋਈ ਹੈ ਜੋ ਮਰਜ਼ੀ ਹੋਈ ਹੈ ਇਹ ਜੋ ਮਰਜ਼ੀ ਕਹੀ ਜਾਣ ਪ੍ਰਣਵ ਤਾਂ ਨਾਨਕ ਤਿੰਨ ਕੀ ਸੜਨ ਜਿਣ ਤੂੰ ਨਹੀਂ ਵਿਸਰਿਆ ਬਸ ਆਹ ਗੱਲ ਹੈ ਜਿਹਨਾਂ ਨੂੰ ਤੂੰ ਵੀ ਵਿਸਰਿਆ ਉਹਨਾਂ ਦੀ ਸੜਨ ਜ਼ਰੂਰ ਪਏ ਇਹ ਚਾਹੇ ਅਕਲ ਦਾ ਕੰਮ ਹੈ ਚਾਹੇ ਮੂਰਖ ਵਾਲਾ ਕੰਮ ਕਹਿ ਲਓ ਇਹਨੂੰ ਕਿਉਂਕਿ ਉਹਨਾਂ ਦੀ ਸੜਨ ਅਸੀਂ ਪਏ ਤਾਂ ਜਨਮ ਮਿਲਿਆ ਤੂੰ ਵੀ ਨਾ ਵਿਸਰਿਆ ਉਹਨਾਂ ਦੀ ਸੜਨ ਚਲੇ ਗਏ ਅਸੀਂ ਚਾਹੁੰਦੇ ਤੇ ਵੀ ਤੂੰ ਨਾ ਵਿਸਰੇ ਕਿਸੇ ਤਰੀਕੇ ਨਾਲ ਫਿਰ ਉਹਦੀ ਸੜਨ ਜਾਣਾ ਪੈਣਾ ਸੀ ਜਿਹੜਾ ਜਿਹਨੂੰ ਤੂੰ ਵਿਸਰਦਾ ਨਹੀਂ ਉੱਥੇ ਪਤਾ ਲੱਗਣਾ ਸੀ ਵੀ ਉਹ ਕਿਹੜੀ ਵਿਧੀ ਹੈ ਜਿਹਦੇ ਨਾਲ ਵਿਸਰੀ ਨਾ ਇਹ ਵਿਧੀ ਦਾ ਤਾਂ ਉੱਥੇ ਪਤਾ ਲੱਗਣਾ ਸੀ ਨਾ ਕਿਹੜੀ ਦਵਾਈ ਖਾਧੀ ਹੈ ਜਿਹਦੇ ਨਾਲ ਮੋਹ ਚਲਾ ਗਿਆ ਕਿਹੜੀ ਦਵਾਈ ਖਾਧੀ ਹੈ ਜਿਹਨਾਂ ਹੰਕਾਰ ਚਲਾ ਗਿਆ ਕਿਹੜੀ ਦਵਾਈ ਖਾਧੀ ਹੈ ਜਿਹਨਾਂ ਸੰਸਾਰ ਹੀ ਭੁੱਲ ਗਿਆ ਕਿਹੜੀ ਦਵਾਈ ਖਾਧੀ ਹੈ ਜਿਹਦੇ ਨਾਲ ਜਿਉਂਦਾ ਹੀ ਮਰ ਗਿਆ ਦਵਾਈ ਉਹਨੇ ਦੱਸਦੀ ਖਾਲੀ ਮੂਰਖ ਮੁਖ ਦਾ ਜਨਮ ਪਿਆ ਜਨਮ ਹੋ ਗਿਆ ਜਨਮ ਪਦਾਰਥ ਮਿਲ ਗਿਆ